ਉਹ ਆਪਾਂ ਜਿਹੜਾ ਤੁਹਾਨੂੰ ਵਧੀਆ ਲੱਗੇ ਜਾਣਕਾਰੀ, ਕਈਆਂ ਦੇ ਭਰਮ ਨਿਕਲਣਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਲੋਕਾਂ ਇਹ ਸੋਚੀ ਬੈਠੇ ਨੇ ਵੀ ਦੁੱਧ ਮਿਲਾਵਟੀ, ਮੈਂ ਵੱਡੇ ਚੈਨਲਾਂ ਤੇ ਵੀ ਗੱਲ ਕਰਦਿਆਂ ਨੂੰ ਦੇਖਦਾ ਵੀ ਕੋਈ ਪਨੀਰ ਚਾਹੀਦਾ, ਕੋਈ ਦੁੱਧ ਚਾਹੀਦਾ, 2 ਘੰਟਿਆਂ ਨੂੰ ਲੈ ਲਓ ਜੀ ਇੰਨਾ। ਉਹ ਪਹਿਲਾਂ ਪੂਰੀ ਜਾਣਕਾਰੀ ਲੈ ਲਿਆ ਕਰੋ। ਤੁਹਾਡੇ ਵਾਲੀ ਗੱਲ ਵੀ PDF ਮੇਲੇ ਹੁੰਦੇ ਨੇਗੇ, ਇਹ ਦੇਖੋ ਅੱਜ ਦੇ ਨਹੀਂ, ਇਹ ਤਾਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਬਾਅਦ ਜੋ ਡੈਰੀ ਨੂੰ ਪ੍ਰਫੁੱਲਤ ਕੀਤਾ ਇਹ ਤਾਂ ਉਦੋਂ ਬਾਅਦ ਹੁੰਦੇ ਆ ਰਹੇ ਨੇਗੇ ਜੀ। ਤੁਸੀਂ ਵਿੱਚੋਂ ਇਹ ਕਹਿਣਾ, ਕਈ ਲੋਕਾਂ ਦਾ ਸਵਾਲ ਹੁੰਦਾ ਵੀ ਦੁੱਧ ਕਿਵੇਂ ਆ ਰਿਹਾ ਹੈ, ਉਹ ਘੱਟੋ ਘੱਟ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਮੈਂ ਕਹਿਣਾ 50% ਮੱਝਾਂ ਦੀ ਗਿਣਤੀ ਘਟ ਗਈ, ਮੈਂ ਦਾਅਵਾ ਕਰਦਾ, ਫਿਰ ਤੁਸੀਂ ਕਹੋਗੇ ਦੁੱਧ ਕਿੱਥੋਂ ਆ ਰਿਹਾ।